ਲਓ ਵੀ ਮਿੱਤਰੋ, ਨਵੀਂ ਤਕਨੀਕ ਨਾਲ ਕਰਤਾ ਵੀਰ ਨੇ ਟਰੈਕਟਰ ਤਿਆਰ। ਮਿੰਨੀ ਟਰੈਕਟਰ ਖੇਤ ਨੂੰ ਚੱਲਿਆ ਲੈ ਕੇ ਵੀਰ। ਪਿੱਛੇ ਟਰਾਲੀ ਪਾਈ ਵੀ ਆ, ਸਿਰੇ ਹੀ ਕਰਾਤਾ। ਇਹ ਆ ਵੀਰ ਕਾਲਾ, ਜਿਹਨੇ ਬਣਾਇਆ ਟਰੈਕਟਰ ਦਾ ਹੀ ਇਹ ਬੈਕ ਗੇਅਰ ਵੀ ਪੈਂਦਾ ਇਹਦੇ। ਕੀ ਖੂਬੀਆਂ ਬਾਈ ਇਹਦੀਆਂ? ਬੈਕ ਗੇਅਰ ਪੈਂਦਾ, ਉਹ ਸਾਰੀਆਂ ਖੂਬੀਆਂ ਇਹਦੇ। ਇਹ ਸਾਰੀਆਂ ਖੂਬੀਆਂ ਕਿੰਨੇ ਕੁ ਪੈਸਿਆਂ 'ਚ ਤਿਆਰ ਹੋ ਗਿਆ ਬਾਈ ਇਹ? ਲਾ ਕੇ 20,000 20,000 ਰੁਪਏ ਦੇ ਵਿੱਚ ਆਹ ਟਰੈਕਟਰ ਤਿਆਰ ਹੋ ਗਿਆ ਵੀਰੇ। ਕੋਈ ਵੱਡੀ ਕੀਮਤ ਨਹੀਂ। 20,000 ਦਾ ਤਾਂ ਅੱਜ ਕੱਲ੍ਹ ਸਾਈਕਲ ਹੀ ਆਉਂਦੇ ਆ ਕਈ ਤਰ੍ਹਾਂ ਦੇ। ਤਾਂ ਹੋਰ ਬਾਈ ਦੱਸ ਇਹਦੇ ਬਾਰੇ। ਇਹਦੇ ਤੇ ਬਾਈ ਗੱਡੀਆਂ ਗੁੱਡੀਆਂ ਵੀ ਲਾਉਣੀਆਂ, ਛਤਰੀ ਛੁਤਰੀ ਬਣਾ ਕੇ, ਯਾਨੀ ਅੱਜ ਪਹਿਲਾ ਟਰਾਇਲ ਹੈ ਇਹਦਾ ਰੋਡ ਤੇ। ਇਹ ਕਿੰਨੀ ਸਪੀਡ ਹੈ ਜੀ ਇਹਦੀ? 50-60 ਤੇ ਜਾਂਦਾ। ਲੋਡ ਕਿੰਨਾ ਕੁ ਖਿੱਚ ਲੈਂਦਾ ਬਾਈ? ਲੋਡ ਜਿੰਨਾ ਮਰਜ਼ੀ ਪਾ ਲਓ, ਵੱਡੇ ਟਰੈਕਟਰ ਜਿੰਨਾ ਕੰਮ ਕਰਦਾ। ਲਓ ਜੀ ਤਿਆਰ ਆ ਵੀਰ। ਗੇਅਰ ਲੀਵਰ ਇਹ ਸਟਾਰਟਿੰਗ ਹੈ, ਸਟਾਰਟਿੰਗ ਹੈ ਵੀਰ। ਕਾਹਦਾ ਇੰਜਣ ਆ ਵੀਰ ਇਹਦੇ ਚ? ਕੈਲੀਵਰ ਮੋਟਰਸਾਈਕਲ। ਕੈਲੀਵਰ ਮੋਟਰਸਾਈਕਲ ਦਾ ਜੀ, ਬਜਾਜ ਵਾਲਿਆਂ ਦਾ ਕੈਲੀਵਰ ਮੋਟਰਸਾਈਕਲ, ਉਹਦਾ ਇੰਜਣ ਆ। ਟਰੈਕਟਰ ਤਿਆਰ ਆ। ਇਹ